ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ। ਅਤੇ ਆਪਾਂ ਬਲੌਗ ਸਟਾਰਟ ਕਰਨ ਚੱਲੇ ਹਾਂ, ਹਨੀਤ ਨੂੰ ਸਕੂਲ ਛੱਡਣ ਚੱਲੇ ਹਾਂ। ਉੱਧਰ ਪਰੀ ਦੀ ਵੈਨ ਆ ਗਈ, ਮਤਲਬ ਇਹਨਾਂ ਦੋਨਾਂ ਦੀ ਨਾ ਸੇਮ ਸੇਮ ਜੀ ਆਉਂਦੀ ਹੁੰਦੀ ਹੈ, ਉਹ ਹੈਗੀ ਆ ਓਪੀ ਬਾਂਸਲ ਦੇ ਵਿੱਚ, ਅਤੇ ਹਨੀਤ ਅਤੇ ਹਨੀਤ ਦੇ ਪਾਪਾ ਚੱਲੇ ਨੇ। ਫਿਰ ਉਹ ਤੋਂ ਬਾਅਦ ਇਹਦੇ ਪਾਪਾ ਕਹਿੰਦੇ ਸੀ ਵੀ ਤੂੰ ਰੈਡੀ ਜੇ ਹੋ ਜੀ, ਨਾਈਟ ਸੂਟ ਵਗੈਰਾ ਪਾ ਲਈ, ਵੀ ਆਪਾਂ ਉੱਧਰ ਜਾਣਾ ਵੀ ਥੋੜ੍ਹੀ ਬਹੁਤੀ ਸਫਾਈ ਕਰਕੇ ਆਉਣੀ ਹੈ, ਹੈ ਨਾ। ਅਤੇ ਹਨੀਤ, ਕਈ ਵਾਰ ਹਨੀਤ ਅੱਗੇ ਜਾਂਦੀ ਹੁੰਦੀ ਹੈ, ਉਹਦੀ ਵੈਨ ਪਿੱਛੇ ਆਉਂਦੀ ਹੁੰਦੀ ਹੈ, ਕਈ ਵਾਰ ਵੈਨ ਅੱਗੇ ਅੱਗੇ ਜਾਂਦੀ ਹੁੰਦੀ ਹੈ, ਹਨੀਤ ਪਿੱਛੇ ਪਿੱਛੇ। ਇਹ ਦੋਨਾਂ ਦੀ ਵੈਨ ਇਕੱਠੀ ਜੀ ਆਉਂਦੀ ਹੈ, ਬਿਕੋਜ਼ ਇਹਨਾਂ ਦਾ ਟਾਈਮਿੰਗ ਇਕੱਠਾ ਜੇ ਹੈ ਨਾ, ਛੋਟੀ ਸਕੂਲ ਦੇ ਵਿੱਚ ਨੇ, ਹੈ ਨਾ। ਅਤੇ ਆਹ ਮੰਮੀ ਦੇ ਪੌਦੇ ਨੇ, ਅੱਜ ਮੰਮੀ ਨੇ ਮਾਲੀ ਵੀ ਸੱਦਿਆ ਹੋਇਆ, ਕਿਉਂਕਿ ਮੰਮੀ ਦਾ ਨਾ ਆਹ ਜਿਹੜਾ ਬੈਂਗਣ ਲੱਗਿਆ ਹੋਇਆ, ਇਹ ਇਹਦੇ 'ਚ ਸਾਰਾ ਕੀੜਾ ਲੱਗ ਗਿਆ, ਸਾਰਾ ਖਰਾਬ ਹੋ ਗਿਆ ਬੈਂਗਣ, ਹੈ ਨਾ। ਲਓ ਜੀ, ਫਾਈਨਲੀ ਪਹੁੰਚ ਗਏ ਆਪਣੇ ਘਰੇ। ਸੋ ਪਤਾ ਨਹੀਂ ਹੁਣ ਇਹ ਆਪਣਾ ਘਰ ਹੈ, ਪੰਜਾਬੀ ਵਾਂਗ ਆਪਣਾ ਘਰ ਆ, ਮੈਨੂੰ ਕੁਛ ਨਹੀਂ ਸਮਝ ਆਉਂਦੀ। ਉੱਥੇ ਵੀ ਸਫਾਈਆਂ ਕਰੀ ਜਾਂਦੀ ਆ, ਇੱਥੇ ਵੀ ਸਫਾਈਆਂ ਕਰੀ ਜਾਂਦੀ ਆ, ਹੈ ਨਾ। ਅਤੇ ਲੱਗੀ ਹੋਈ ਆ, ਅਮਨ ਜੀ ਦੀ ਜ਼ਿੱਦ ਸੀਗੀ, ਕਹਿੰਦੇ ਉੱਧਰ ਜਾ ਕੇ ਸਫਾਈ ਸਫੂਈ ਕਰਿਆ ਵੀ ਨਹੀਂ ਰਹਿਣਾ, ਇਟਸ ਓਕੇ, ਪਰ ਮੇਰੇ ਨਾਲ ਸਫਾਈ ਕਰਿਆ ਵੀ ਸਮਾਨ ਸਮੂਨ ਦੇ ਕੇ ਆਈਏ, ਵੀ ਹੈ ਨਾ, ਖਰਾਬ ਤਾਂ ਨਹੀਂ ਹੋ ਗਿਆ। ਪਰ ਆ ਕੇ ਇੰਨਾ ਮਨ ਔਖਾ ਹੋਇਆ, ਇੰਨਾ ਮਨ ਔਖਾ ਹੋਇਆ, ਦੇਖਣ ਨੂੰ ਜੀ ਨਹੀਂ ਕਰਦਾ ਸੀਗਾ, ਅੰਦਰ ਚੂਹੇ ਵੜੇ ਹੋਏ ਸੀ, ਚੂਹੇ ਦੀਆਂ ਮੀਂਗਣਾਂ ਸੀਗੀਆਂ। ਜਦ ਮੈਂ ਹਨੀਤ ਦਾ ਬੈੱਡ ਖਿੱਚਿਆ ਨਾ, ਤਾਂ ਇਹਦੇ ਥੱਲੇ ਚੂਹੇ ਨੇ ਨਾ ਕਤਰ ਕੁਤਰ ਕੇ ਪਤਾ ਨਹੀਂ ਕੀ ਕੁਛ ਸਿੱਟਿਆ ਹੋਇਆ ਸੀਗਾ, ਹੈ ਨਾ। ਅਤੇ ਇੰਨਾ ਮਨ ਔਖਾ ਹੋਇਆ, ਹਾਲੇ ਸਫਾਈ ਹੋਈ ਨਹੀਂ ਗੀ ਪ੍ਰੋਪਰ, ਮੈਂ ਥੋੜ੍ਹਾ ਜਿਹਾ ਸਮਾਨ ਲੈ ਕੇ ਹੀ ਚੱਲੀ ਗਈ, ਬਿਕੋਜ਼ ਇਹ ਸਫਾਈ ਹੋਊਗੀ, ਬੇਬੀ ਆਂਟੀ ਨੂੰ ਨਾਲ ਲਾ ਕੇ ਪੂਰਾ ਧੋਤਾ ਜਾਊਗਾ, ਰੂਮ ਉਹ ਵਾਲਾ ਰੂਮ ਵੀ, ਇਹ ਵਾਲਾ ਰੂਮ ਵੀ, ਅਤੇ ਬਾਹਰੋਂ ਵੀ, ਹੈ ਨਾ, ਅਤੇ ਪਿੱਛੇ ਵੀ ਧੋਤਾ ਜਾਊਗਾ ਸਾਰਾ, ਤਾਂ ਸਫਾਈ ਹੋਊਗੀ, ਅਦਰਵਾਈਜ਼ ਹੋ ਹੀ ਨਹੀਂ ਗੀ। ਅਤੇ ਬਿਕੋਜ਼ ਕਾਫੀ ਜ਼ਿਆਦਾ ਮੀਂਗਣਾਂ ਸੀਗੀਆਂ, ਕਾਫੀ ਜ਼ਿਆਦਾ ਪਤਾ ਨਹੀਂ ਕੀ ਜੰਮਿਆ ਪਿਆ ਸੀਗਾ ਫਲੋਰ ਦੇ ਉੱਤੇ, ਅਤੇ ਤਾਂ ਕਰਕੇ ਫਿਰ ਇਹ ਕਹਿੰਦੇ ਵੀ ਅੱਜ ਨਹੀਂ, ਫਿਰ ਇੱਕ ਅੱਧੇ ਦਿਨ ਤੱਕ ਦੇਖ ਲੈਂਦੇ ਹਾਂ ਵੀ ਬੇਬੀ ਆਂਟੀ ਆ ਜਾਣਗੇ, ਵੀ ਉਹਨਾਂ ਦੇ ਨਾਲ ਰਲ ਕੇ ਕਰ ਲਾਂਗੇ, ਹੈ ਨਾ। ਸੋ ਫਾਈਨਲੀ ਪਹੁੰਚ ਗਏ ਘਰੇ, ਅਤੇ ਇੱਥੇ ਲੱਗੀ ਹੋਈ ਹਾਂ ਮੈਂ, ਕਿਸੇ ਦਾ ਕੋਰੀਅਰ ਆਰਡਰ ਦੇਣਾ, ਅਤੇ ਉਹਨਾਂ ਨੇ ਅੱਜ ਆਉਣਾ, ਫਿਰ ਮੈਨੂੰ ਐਂ ਵੀ ਚੱਲ ਮੈਂ ਸੂਟ ਸਾਟ ਪ੍ਰੈਸ ਕਰਦਾ, ਅਤੇ ਮਾਸਟਰ ਜੀ ਬਣਾ ਕੇ ਰੱਖ ਗਏ ਸੀਗੇ, ਅਤੇ ਉੱਧਰੋਂ ਆਪਾਂ, ਮੈਨੂੰ ਐਸੀ ਵੀ ਤਿਆਰੀਆਂ ਮੈਂ ਕਰ ਦਿੰਦੀ ਹੁੰਦੀ ਹਾਂ, ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ, ਮਾਸਟਰ ਜੀ ਜਿਵੇਂ ਬਣਾ ਕੇ ਚਲੇ ਜਾਂਦੇ ਹੁੰਦੇ ਨੇ, ਅਤੇ ਉਹਦੀ ਤਰਪਾਈ ਤਰਪੂਈ ਕਰਾ ਕੇ ਜਦੋਂ ਆ ਜਾਂਦਾ, ਫਿਰ ਕੱਚਾ ਕੁੱਚਾ ਦੇੜ ਕੇ ਪ੍ਰੋਪਰ ਉਹ ਦੇ ਦਿੰਦੀ ਹੈ ਆਪਾਂ ਨੂੰ ਤਰਪਾਈਆਂ ਵਾਲੀ, ਹੈ ਨਾ, ਸਲਵਾਰਾਂ ਵਾਲੀ। ਤੋਂ ਸਲਵਾਰਾਂ ਆ ਗਈਆਂ ਸੀ, ਇੰਟਰਲੋਕ ਉਹ ਆਪੇ ਕਰਕੇ ਦਿੰਦੀਆਂ ਨੇ, ਮੈਂ ਕਹਿਤਾ ਸੀ ਵੀ ਮੈਨੂੰ ਪੂਰਾ ਕੰਮ ਕੰਪਲੀਟ ਦਿਆ ਕਰੋ, ਹੈ ਨਾ। ਅਤੇ ਇੱਥੇ ਸਿਰਫ ਪ੍ਰੈਸ ਕਰਨ ਵਾਲਾ ਸੀਗਾ ਸਮਾਨ, ਉਹ ਆਪਾਂ ਪ੍ਰੈਸ ਪ੍ਰੂਸ ਕਰ ਰਹੇ ਸੀਗੇ, ਫਿਰ ਉਹ ਤੋਂ ਬਾਅਦ ਥੱਲੇ ਹਾਕ ਪੈ ਗਈ ਸੀ, ਪ੍ਰੈਸ ਵਾਲੇ ਕੱਪੜੇ ਵੀ ਆ ਗਏ ਸੀਗੇ, ਅਤੇ ਆਪਣੇ ਇੱਥੇ ਕਲੋਨੀ ਦੇ ਵਿੱਚ ਪ੍ਰੈਸ ਵਾਲਾ ਖੜਦਾ, ਉਹਨੂੰ ਕੱਪੜੇ ਦਿੱਤੇ ਹੋਏ ਸੀਗੇ। ਫਿਰ ਮੰਮੀ ਨੇ ਆਵਾਜ਼ ਮਾਰਤੀ, ਮੰਮੀ ਕਹਿੰਦੇ ਵੀ ਸਮੇਟ ਲੈ, ਨਹੀਂ ਤਾਂ ਹਨੀਤ ਨੇ ਸਾਰੇ ਕੱਪੜੇ ਤੇਰੇ ਨਾ ਪ੍ਰੈਸ ਕੀਤੇ ਕਰਾਏ, ਮੱਧ ਦੇਣੇ ਨੇ ਐਨ, ਮਤਲਬ ਇੰਨਾ ਮਹਿੰਗਾ ਉਰੇ ਪ੍ਰੈਸ ਵਾਲਾ, ਸਾਡੇ ਉੱਧਰ ਤਾਂ ਪ੍ਰੈਸ ਵਾਲਾ ਬਹੁਤ ਜੈਨੂਅਨ ਪ੍ਰਾਈਜ਼ ਲੈਂਦਾ, 15 ਰੁਪਏ ਦਾ ਇੱਕ ਸੂਟ, ਹੋ ਮਾਈ ਗੋਡ, 7.5 ਰੁਪਏ ਨੂੰ ਕੱਪੜਾ, ਮਤਲਬ ਪਾਰਸ਼ੈਲਿਟੀ ਕਰ ਰਿਹਾ, ਹੈ ਨਾ, ਜਿਵੇਂ ਅਸੀਂ ਨਵੇਂ ਆਏ ਹਾਂ ਤਾਂ ਸਾਡੇ ਤੋਂ ਇਹ ਲੈਂਦਾ, ਅਤੇ ਬਾਕੀ ਸਾਰਿਆਂ ਤੋਂ 6 ਰੁਪਏ ਲੈਂਦਾ, ਮਤਲਬ ਲਿਟਰਲੀ ਯਾਰ, ਇਹ ਲੋਕ ਵੀ ਪਾਰਸ਼ੈਲਿਟੀ ਕਰਨ ਲੱਗ ਗਏ, ਹੱਦ ਆ ਯਾਰ, ਇੰਨੇ ਮਤਲਬ ਮਾੜੇ ਆ ਸੀ, ਇੱਥੇ ਆ ਕੇ ਵੀ ਸੈਟਲਮੈਂਟ ਨਹੀਂ ਹਲੇ ਹੋ ਰਹੀ ਹੈਗੀ, ਹੈ ਨਾ। ਮੈਂ ਹੱਸਣ ਲੱਗ ਗਈ, ਮੈਂ ਕਿਹਾ ਮੰਮੀ ਮੈਂ ਹੀ ਮਾੜੀ ਹਾਂ, ਮੈਂ ਤਾਂ ਤੁਹਾਡਾ ਰੇਟ ਵੀ ਵਧਾ ਤਾ, ਹੈ ਨਾ, ਆ ਕੇ, ਅਤੇ ਮੈਂ ਕਿਹਾ ਮੈਂ ਹੀ ਮਾੜੀ ਹਾਂ, ਸੱਚੀ ਮੈਂ ਸਾਰਿਆਂ ਲਈ, ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਹੀ ਅਨਲੱਕੀ ਜੀ ਆ ਜਾਂ ਮਾੜੀ ਆ, ਹੈ ਨਾ। ਅਤੇ ਅਮਨ ਦੀ ਜ਼ਿੰਦਗੀ ਵੀ ਹੈ ਉਹ ਕਰੀ ਪਈ ਆ, ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ, ਹੈ ਨਾ, ਪਤਾ ਨਹੀਂ, ਸਮਝ ਨਹੀਂ ਆਉਂਦਾ ਹੈਗਾ ਕੀ ਹੋ ਰਿਹਾ, ਹੈ ਨਾ, ਜ਼ਿੰਦਗੀ ਦੇ ਵਿੱਚ।
ਤੇ ਇੱਥੇ ਲੱਗੇ ਹੋਏ ਆ, ਆ ਮੰਮੀ ਨੂੰ ਵੀ ਤਾਂ ਹੀ ਗੁੱਸਾ ਚੜਿਆ ਪਿਆ। ਮੰਮੀ ਕਹਿੰਦੇ ਵੀ ਉਹ ਕਿ ਸਾਰਿਆਂ ਤੋਂ 6 ਰੁਪਏ ਲੈਂਦਾ, ਵੀ ਆਪਣੇ ਤੋਂ ਸਿਰਫ 7.5 ਰੁਪਏ ਲਿਆ, ਦੇਖ ਲੈ ਵੀ ਇੰਨੀ ਪਾਰਸ਼ੈਲਿਟੀ ਆ, ਹਨਾ। ਇੱਥੇ ਬੱਚੇ ਖੇਡਣ ਲੱਗੇ ਹੋਏ ਸੀਗੇ, ਹਨੀਤ ਆਈ ਸੀਗੀ ਸਕੂਲੋਂ, ਗੁਰਪ੍ਰਤਾਪ, ਮੰਮੀ ਨੇ ਪਹਿਲਾਂ ਹੀ ਕਿਹਾ ਸੀ, ਕਹਿੰਦੇ ਹਨੀਤ ਨੇ ਆ ਕੇ ਇੱਕ ਸਮਾਨ ਪਾ ਦੇਣਾ ਕੱਪੜਿਆਂ ਦਾ, ਵੀ ਸੋਰਟ ਆਊਟ ਕਰ ਲੈ, ਤਾਂ ਹੀ ਫਿਰ ਮੈਂ ਆਪਣੇ ਕੱਪੜੇ ਸੋਰਟ ਆਊਟ ਉਹਦੇ ਆਉਣ ਤੋਂ ਪਹਿਲਾਂ ਕਰ ਲਏ। ਹੁਣ ਕਹਿੰਦੀ ਮੈਂ ਵੀਰ ਜੀ ਤੋਂ ਥੋੜ੍ਹਾ ਜਿਹਾ ਪੜੂੰਗੀ ਕਿਉਂਕਿ ਕੱਲ੍ਹ ਨੂੰ ਟੈਸਟ ਹੈ ਹਨੀਤ ਦਾ, ਫਿਰ ਥੋੜ੍ਹਾ ਜਿਹਾ ਗੁਰਪ੍ਰਤਾਪ ਵੀਰ ਜੀ ਪੜ੍ਹਾ ਦੂ। ਉਹ ਪੜ੍ਹਾਉਣ ਦੇ ਲੱਛਣ 'ਚ ਬੈਠਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਪੜ੍ਹਾ ਦੇ ਭੈਣ ਨੂੰ ਵੀ ਮੈਂ ਕਿਸੇ ਨੇ ਆਉਣਾ, ਮੈਂ ਉਹਨਾਂ ਦੀ ਵੇਟ ਕਰਦੀ ਹਾਂ, ਵੀ ਉਹਨਾਂ ਦੇ ਸੂਟ ਟਰਾਈ ਕਰਾਉਣੇ ਨੇ ਮੈਂ, ਹਨਾ। ਤੇ ਕਸਟਮਰ ਕਿਸੇ ਨੇ ਆਉਣਾ ਸੀਗਾ ਤੇ ਨਾ ਸੁਣਿਆ ਨਹੀਂ ਹੈਗਾ, ਤੇ ਫਿਰ ਮੈਂ ਕਿਹਾ ਆ ਜਾ ਪੁੱਤ ਮੈਂ ਪੜ੍ਹਾਉਣੀ ਆ, ਇਹਨੇ ਨਹੀਂ ਤੈਨੂੰ ਪੜ੍ਹਾਉਣਾ ਹੈਗਾ, ਆਪ ਤਾਂ ਫੋਨ ਤੇ ਸਾਰੀ ਦਿਹਾੜੀ ਫੋਨ ਤੇ ਲੱਗਾ। ਮੈਂ ਵੀ ਹੈਰਾਨ ਹੁੰਦੀ ਹਾਂ, ਇਹ ਸਾਰਾ ਦਿਨ ਫੋਨ ਦੇਖਦਾ ਪਰ ਮਾਰਕਸ ਇਹਦੇ ਹਮੇਸ਼ਾ 10 out of 10, 10 out of 9 ਇੱਦਾਂ ਹੀ ਆ ਜਾਂਦੇ ਨੇ, ਹਨਾ। ਮੈਂ ਇਹਨੂੰ ਕਹੂੰਗੀ, ਕਹਿੰਦਾ ਮੰਮਾ ਪੜ੍ਹਾਂ ਕੀ, ਆਉਂਦਾ ਆਉਂਦਾ, ਹਨਾ। ਜਦ ਵੀ ਮੈਂ ਇਹਨੂੰ ਪੜ੍ਹਨ ਨੂੰ ਕਹਿੰਦੀ ਹਾਂ ਫਿਰ ਇਹਦੇ ਮਾਰਕਸ ਵਧੀਆ ਹੁੰਦੇ, ਕਹਿੰਦੇ ਤੁਸੀਂ ਮਾਰਕਸ ਦੇਖ ਲਿਓ। ਜਦ ਮੈਂ ਮਾਰਕਸ ਦੇਖਦੀ ਹਾਂ ਤਾਂ ਵਧੀਆ ਹੁੰਦੇ ਨੇ। ਹਨੀਤ ਥੋੜ੍ਹਾ ਜਿਹਾ ਐਵਰੇਜ ਚੱਲ ਰਹੀ ਹੈ, ਬਿਕੋਜ਼ ਹਨੀਤ ਨੂੰ ਹਲੇ ਸਟਾਰਟ ਕਰਨਾ ਪੈਣਾ ਨਾ, ਕਿਉਂਕਿ ਬੱਚੇ ਨੇ ਇੱਕ ਵਾਰ ਸਟਾਰਟ ਕਰਨਾ ਔਖਾ ਹੁੰਦਾ, ਗੁਰਪ੍ਰਤਾਪ ਨੂੰ ਵੀ ਇਹੀ ਸੀਗਾ, ਇੱਕ ਵਾਰ ਸਟਾਰਟ ਕਰਨਾ ਔਖਾ ਸੀਗਾ। ਸੋ ਇੱਥੇ ਲੱਗੀ ਹੋਈ ਹੈ, ਉਹਦੇ ਆਪਣੀ ਡਰੈਸ ਪਾ ਕੇ ਸਕੂਲ ਦੀ, ਕਹਿੰਦੀ ਹੈ ਹਨੀਤ ਹੈ, ਉਹਨੂੰ ਹਨੀਤ ਬਣਾ ਰਹੀ ਹੈ, ਹਨਾ। ਸੋ ਇਹਨੂੰ ਰੈਡੀ ਕਰਦੇ ਹਾਂ, ਆਲੋ ਜੀ ਹਨੀਤ ਹੋ ਗਈ ਰੈਡੀ। ਹਨੀਤ ਨੇ ਕਿੱਥੇ ਜਾਣਾ ਇਹ ਮੈਂ ਤੁਹਾਨੂੰ ਦੱਸਦੀ ਹਾਂ। ਹਨੀਤ ਨੇ ਜਾਣਾ ਅੱਜ ਯੂਵੀ ਵੀਰ ਜੀ ਦੇ ਬਰਥਡੇ ਤੇ, ਹਨਾ। ਤੇ ਮੈਂ ਨਹੀਂ ਰੋਕਦੀ, ਇਟਸ ਓਕੇ, ਮੇਰੀ ਲੜਾਈ ਆ ਨਾ, ਬੱਚਿਆਂ ਦੀ ਲੜਾਈ ਆ ਨਾ, ਅਮਨ ਜੀ ਦੀ ਲੜਾਈ ਆ। ਲੜਾਈ ਤਾਂ ਚਲੋ ਅਮਨ ਜੀ ਦੀ ਹੋ ਸੀਗੀ, ਉਹ ਉਲਟ ਪੁਲਟ ਕਰਕੇ ਮੇਰੇ ਤੇ ਪੈ ਗਈ, ਹਨਾ। ਸੋ ਇਟਸ ਓਕੇ, ਮੈਂ ਬੁਰੀ ਹਾਂ ਤਾਂ ਮੈਂ ਬੁਰੀ ਹਾਂ, ਇੰਨੀ ਬੁਰੀ ਵੀ ਮੈਂ ਪਤਾ ਨਹੀਂ ਕਿਵੇਂ ਬਣ ਗਈ, ਹਨਾ। ਮੈਂ ਇੰਨੀ ਬੁਰੀ ਵੈਸੇ ਹੈ ਨਹੀਂ ਗੀ, ਜਿਹਦਾ ਕਰਦੀ ਹਾਂ ਬਹੁਤ ਜ਼ਿਆਦਾ ਦਿਲੋਂ ਕਰਦੀ ਹਾਂ, ਪਰ ਇੰਨੀ ਛੇਤੀ ਪਤਾ ਨਹੀਂ ਕੀ ਸੀਗਾ, ਔਰ ਮੇਰੇ ਸਟਾਰਸ ਇਹੋ ਜਿਹੇ ਚੱਲਦੇ ਸੀਗੇ ਵੀ ਮੈਂ ਬੁਰੀ ਪੜ ਗਈ, ਹਨਾ। ਸੋ ਇੱਥੇ ਲੱਗੇ ਹੋਏ ਆ, ਮੇਰਾ ਮੁੰਡਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਬੁਲਾਇਆ, ਇਹਨਾਂ ਨੇ ਕਿਹਾ ਸੀਗਾ ਵੀ ਗੁਰਪ੍ਰਤਾਪ ਨੂੰ ਵੀ ਬੁਲਾਇਆ ਸੀਗਾ, ਪਰ ਗੁਰਪ੍ਰਤਾਪ ਅੱਜ ਠੀਕ ਨਹੀਂ ਹੈਗਾ, ਉਹਦਾ ਸਿਰ ਦੁਖਦਾ। ਅੱਜ ਨਾ ਜਦੋਂ ਇਹ ਮੀਂਹ ਦੇ ਵਿੱਚ ਆਇਆ, ਇਹਦੇ ਮੀਂਹ ਪੈ ਗਿਆ ਬਾਲਾਂ ਦੇ ਵਿੱਚ, ਤੇ ਕਹਿੰਦਾ ਮੰਮਾ ਐਂ ਲੱਗ ਰਿਹਾ ਵੀ ਜਿਵੇਂ ਬੋਡੀ ਨੂੰ ਬੁਖਾਰ ਚੜ ਰਿਹਾ ਹੁੰਦਾ, ਹਨਾ। ਸੋ ਇੱਥੇ ਰੈਡੀ, ਫੁੱਲ ਐਨ ਰੈਡੀ ਆ, ਵੇਟ ਕਰ ਰਹੀ ਹੈ ਤੇ ਪਾਪਾ ਇਹਨੂੰ ਛੱਡ ਕੇ ਆਉਣਗੇ ਬਰਥਡੇ ਤੇ। ਤੇ ਲੱਗੇ ਹੋਏ ਆ, ਮੈਂ ਅਮਨ ਜੀ ਨੂੰ ਵੀ ਕਿਹਾ ਸੀ, ਮੈਂ ਕਿਹਾ ਮੈਨੂੰ ਤੁਹਾਡਾ ਵੀ ਕੋਈ ਮਾਇੰਡ ਨਹੀਂ, ਤੁਸੀਂ ਵੀ ਜਾਣਾ ਜਾ ਸਕਦੇ ਹੋ, ਇਟਸ ਓਕੇ, ਪਰ ਮੈਨੂੰ ਕੋਈ ਕਿਸੇ ਗੱਲ ਲਈ ਫੋਰਸ ਨਾ ਕਰੇ, ਹਨਾ। ਮੇਰਾ ਦਿਲ ਚ ਜੋ ਹੈ, ਜਦੋਂ ਮੇਰਾ ਗੁੱਸਾ ਵਗੈਰਾ ਠੰਡਾ ਹੋ ਜੂਗਾ, ਮੈਂ ਆਪੇ ਜੋ ਹੋਣਾ ਹੋ ਜੂਗਾ, ਪਰ ਮੈਨੂੰ ਕੋਈ ਫੋਰਸ ਨਾ ਕਰਿਓ, ਬਿਕੋਜ਼ ਮੈਂ ਕਿਸੇ ਦੇ ਫੋਰਸਮੈਂਟ ਦੇ ਵਿੱਚ ਨਹੀਂ ਆਉਣਾ ਹੈਗਾ। ਤੇ ਜਿਹਦਾ ਜਿੱਥੇ ਦਿਲ ਕਰਦਾ ਉੱਥੇ ਜਾਓ, ਮੈਨੂੰ ਕਿਸੇ ਨੂੰ ਨਾ, ਮੈਨੂੰ ਕੋਈ ਬੰਨ ਕੇ ਰੱਖੋ ਨਾ, ਮੈਂ ਤੁਹਾਨੂੰ ਬੰਨ ਕੇ ਰੱਖੂੰਗੀ, ਰਾਈਟ। ਸੋ ਇਟਸ ਓਕੇ, ਹੁਣ ਹਨੀਤ ਚੱਲੀ ਆ ਬਰਥਡੇ ਪਾਰਟੀ ਤੇ, ਆਪਾਂ ਮੰਗਾ ਲਿਆ ਕੁਛ ਖਾਣ ਨੂੰ, ਬਿਕੋਜ਼ ਅੱਜ ਵੈਦਰ ਬਹੁਤ ਸੋਹਣਾ ਸੀਗਾ, ਤੁਹਾਨੂੰ ਪਤਾ ਕਾਫੀ ਦਿਨ ਹੋ ਗਏ। ਹੁਣ ਉੱਥੇ ਤਾਂ ਆਪਾਂ ਰੈਗੂਲਰਲੀ ਬਾਹਰਲਾ ਖਾਂਦੇ ਸੀਗੇ, ਹਨਾ, ਉਰੇ ਥੋੜਾ ਦੂਰ ਪੈ ਜਾਂਦਾ ਨਾ ਸਿਟੀ, ਇਸ ਕਰਕੇ ਖਾਣਾ ਮੰਗਾਉਣਾ ਔਖਾ ਜਿਹਾ ਹੋ ਜਾਂਦਾ। ਸੋ ਆਪਾਂ ਜ਼ੋਮੈਟੋ ਕੀਤਾ ਸੀਗਾ, ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਕਿਉਂਕਿ 7 ਵਜੇ ਤੁਹਾਨੂੰ ਪਤਾ ਭੁੱਖ ਜੀ ਲੱਗਦੀ ਹੁੰਦੀ ਹੈ, ਹਨਾ, ਮਿਡ ਜਿਹਾ ਉਹ ਹੁੰਦਾ, ਨਾ ਤਾਂ ਇਹ 'ਚ ਰੋਟੀ ਖਾਧੀ ਜਾਂਦੀ ਹੈ। ਫਿਰ ਸਨੈਕਸ ਮੰਗਾਏ ਸੀਗੇ ਮੈਂ ਤੇ ਗੁਰਪ੍ਰਤਾਪ ਨੇ ਘਰੇ, ਹਨਾ। ਸੋ ਇਹਨੂੰ ਅਸੀਂ ਚੜਾ ਰਹੇ ਸੀ, ਅਸੀਂ ਕਿਹਾ ਅਸੀਂ ਵੀ ਖਾਵਾਂਗੇ, ਅਸੀਂ ਵੀ ਪਾਰਟੀ ਕਰਾਂਗੇ, ਹਨਾ। ਕਹਿੰਦੀ ਖਾ ਲਿਓ, ਮੈਂ ਵੀ ਖਾ ਕੇ ਆਊਂਗੀ, ਮੈਂ ਯੂਵੀ ਵੀਰ ਜੀ ਨਾਲ ਖਾ ਕੇ ਆਊਂਗੀ, ਹਨਾ। ਮੈਂ ਕਿਹਾ ਇਟਸ ਓਕੇ, ਤੂੰ ਯੂਵੀ ਵੀਰ ਜੀ ਨਾਲ ਖਾਈ, ਅਸੀਂ ਮਾਂ ਪੁੱਤ ਇੰਜੋਏ ਕਰਾਂਗੇ। ਫਿਰ ਕਹਿੰਦੀ ਮੇਰੇ ਲਈ ਰੱਖ ਲਿਓ, ਮੈਂ ਕਿਹਾ ਅਸੀਂ ਤੇਰੇ ਲਈ ਰੱਖਣਾ ਰੁੱਖਣਾ ਕੋਈ ਨਹੀਂ ਹੈ,
ਹੈਗਾ, ਜਿਹੜਾ ਬੱਚਾ ਖਾ ਗਿਆ ਖਾ ਗਿਆ, ਜੇ ਬਚ ਗਿਆ ਫਿਰ ਹਾਂ ਉਹ ਤੇਰੇ ਲਈ ਰੱਖ ਲਾਂਗੇ, ਹੈ ਨਾ। ਸੋ ਇੱਥੇ ਅਸੀਂ ਕਰਨ ਲੱਗੇ ਮਾਂ ਪੁੱਤ ਪਾਰਟੀ, ਰੇਨ ਪਾਰਟੀ, ਹੈ ਨਾ। ਸੋ ਪਾਰਟੀ ਕਰਨ ਲੱਗੇ ਆ। ਗੁਰਪ੍ਰਤਾਪ ਦਾ ਵੀ ਬਹੁਤ ਦਿਨਾਂ ਦਾ ਦਿਲ ਸੀਗਾ ਮੰਮਾ ਮੋਮੋਸ ਖਾਣੇ ਨੇ। ਇੱਕ ਆਪਾਂ ਮੰਗਾਏ ਮੋਮੋਸ, ਇੱਕ ਆਪਾਂ ਮੰਗਾਇਆ ਪਨੀਰ ਟਿੱਕਾ, ਇੱਕ ਆਪਾਂ ਮੰਗਾਇਆ ਹਨੀ ਚਿੱਲੀ ਪਟੈਟੋ। ਹਨੀ ਚਿੱਲੀ ਪਟੈਟੋ ਤਾਂ ਐਕਚੁਲੀ ਉਹ ਤੁਹਾਡੀ ਧੀ ਨੇ ਮੰਗਾਇਆ ਸੀਗਾ, ਉਹ ਵਿਚਾਰੀ ਚਲੀ ਗਈ, ਹੁਣ ਅਸੀਂ ਖਾਵਾਂਗੇ, ਹੈ ਨਾ। ਆਹ ਪਨੀਰ ਟਿੱਕਾ ਗੁਰਪ੍ਰਤਾਪ ਦਾ ਫੇਵਰੇਟ ਹੈ। ਸੋ ਇਹ ਆਪਾਂ ਉੱਥੋਂ ਹੀ ਮੰਗਾਇਆ ਫੂਡ ਬਡੀਜ਼ ਤੋਂ। ਮੈਂ ਆਲਵੇਜ਼ ਉੱਥੋਂ ਹੀ ਮੰਗਾਉਂਦੀ ਹਾਂ ਬਿਕੋਜ਼ ਮੈਨੂੰ ਉਹਦਾ ਫੂਡ ਬਹੁਤ ਵਧੀਆ ਲੱਗਦਾ। ਗੁਰਪ੍ਰਤਾਪ ਵੀ ਕਹਿੰਦਾ ਹੁੰਦਾ, ਕਹਿੰਦਾ ਮੰਮਾ ਕਰਨ ਚਾਚੂ ਦਾ ਫੂਡ ਨਾ ਬਹੁਤ ਯਮੀ ਆ, ਹੈ ਨਾ। ਇੱਕ ਫੂਡ ਬਡੀਜ਼ ਦਾ ਫੂਡ, ਇੱਕ ਪੀ ਬੀ ਛੱਬੀ, ਇਹਨਾਂ ਦਾ ਡਿਨਰ ਬਹੁਤ ਵਧੀਆ ਹੁੰਦਾ, ਬਹੁਤ ਯਮੀ ਹੁੰਦਾ, ਮਤਲਬ ਅੱਛਾ ਲੱਗਿਆ, ਹੈ ਨਾ, ਟੇਸਟੀ। ਸੋ ਅਸੀਂ ਵੀ ਇੱਥੇ ਕਰਨ ਲੱਗੇ ਹੋਏ ਹਾਂ ਫਨ, ਖਾ ਪੀ ਕੇ ਮੈਨੂੰ ਲੱਗਦਾ ਅਸੀਂ ਰੋਟੀ ਰੁਟੀ ਖਾਵਾਂਗੇ। ਅਸੀਂ ਤਾਂ ਮਾਂ ਪੁੱਤਾਂ ਨੇ ਇਹੀ ਕੁਛ ਖਾ ਕੇ ਹਨੀਤ ਨੇ ਉੱਥੇ ਖਾ ਆਉਣੀ ਆ। ਮੰਮੀ ਕਹਿੰਦੇ ਮੈਂ ਖਾਣੀ ਨਹੀਂ ਹੈਗੀ, ਬਸ ਅਮਨ ਜੀ ਦੇ ਫੁਲਕੇ ਬਣਾਵਾਂਗੇ ਤੇ ਉਹ ਸਬਜ਼ੀ ਬਣੀ ਪਈ ਆ ਆਲੂ ਬੈਂਗਣ, ਪਰ ਉਹਨਾਂ ਨੇ ਆਲੂ ਬੈਂਗਣ ਖਾਣੇ ਨਹੀਂ ਹੈਗੇ। ਲੈਟਸ ਸੀ ਦੇਖੋ ਕੀ ਬਣਦਾ, ਹੈ ਨਾ, ਕਿਉਂਕਿ ਫਿਰ ਉਹਨਾਂ ਲਈ ਮੈਨੂੰ ਕੁਛ ਹੋਰ ਬਣਾਉਣਾ ਪੈਣਾ, ਕਿਉਂਕਿ ਆਲੂ ਬੈਂਗਣ ਉਹਨਾਂ ਨੇ ਖਾਣੇ। ਫਿਰ ਆਪਾਂ ਐਂ ਕਰਾਂਗੇ ਸੋਇਆ ਦੀ ਭੁਰਜੀ ਨਾ ਫਟਾਫਟ ਬਣ ਜਾਂਦੀ ਹੈ, ਥੋੜ੍ਹੀ ਜਿਹੀ ਉਹ ਬਣਾ ਦਾਂਗੇ ਅਮਨ ਲਈ, ਹੈ ਨਾ, ਤੇ ਉਹਦੇ ਨਾਲ ਰੋਟੀ ਖਾ ਲਵਾਂਗੇ ਜਾਂ ਦਹੀਂ ਨਾਲ ਲੈ ਲਵਾਂਗੇ ਜਾਂ ਵਿੱਚੋਂ ਆਲੂ ਆਲੂ ਕੱਢ ਕੇ ਦੇ ਦੂੰਗੀ। ਮੈਂ ਪੁੱਛੂੰਗੀ ਆਇਆਂ 'ਤੇ ਵੀ ਕੀ ਮੂਡ ਹੈ, ਮੂਡ 'ਤੇ ਹੁੰਦਾ ਉਹਨਾਂ ਦੇ ਕੀ ਖਾਣਾ ਕੀ ਨਹੀਂ, ਹੈ ਨਾ। ਕਈ ਵਾਰ ਤਾਂ ਕਹਿ ਦਿੰਦੇ ਨੇ ਵੀ ਐਂ ਦੇ ਦੇ ਬਸ ਆਲੂ ਹੀ ਦੇ ਦੇ, ਕੋਈ ਨਾ ਮੈਂ ਆਲੂ ਆਲੂ ਕੱਢ ਕੇ ਖਾ ਲੈਣੇ ਨੇ ਅਤੇ ਨਾਲ ਦਹੀਂ ਹੋ ਗਿਆ ਵੀ ਸੋਕੇ, ਹੈ ਨਾ। ਕਈ ਵਾਰ ਮੂਡ ਇਹੋ ਜਿਹਾ ਹੁੰਦਾ ਵੀ ਮੈਂ ਇਹ ਖਾਣਾ ਨਹੀਂ ਤਾਂ ਇਹ ਚੀਜ਼ ਖਾਣੀ ਹੀ ਨਹੀਂ, ਮੈਨੂੰ ਤੂੰ ਕੁਛ ਹੋਰ ਬਣਾ ਕੇ ਦੇ। ਸੋ ਇੱਦਾਂ ਅਸੀਂ ਮਾਂ ਪੁੱਤ ਲੱਗੇ ਹੋਏ ਹਾਂ, ਨਾਲੇ ਤਾਂ ਇੰਜੋਏ ਕਰਨ, ਨਾਲੇ ਗੱਲਾਂ ਕਰਨ, ਅਤੇ ਹੈ ਨਾ ਗੁਰਪ੍ਰਤਾਪ ਕਿੰਨਾ ਸਾਊ ਹੋ ਗਿਆ, ਕਿੰਨਾ ਸੰਸੀਅਰ ਜਿਹਾ ਹੋ ਗਿਆ, ਹੈ ਨਾ। ਮੈਂ ਜਿਵੇਂ ਇਹਦਾ ਹੁਣ ਸਿਰ ਦੁੱਖ ਰਿਹਾ ਸੀ, ਮੈਨੂੰ ਕਿਹਾ ਵੀ ਗੋਲੀ ਗੋਲੀ ਲੈ ਲੈ, ਹੈ ਨਾ, ਮੈਂ ਉਹੀ ਗੱਲ ਕਰ ਰਹੀ ਸੀ। ਮੈਂ ਕਿਹਾ ਤੂੰ ਗੋਲੀ ਲੈ ਲੈ, ਕਹਿੰਦਾ ਮੰਮਾ ਜੇ ਤਾਂ ਵੀ ਅੱਧੇ ਕੁ ਘੰਟੇ 'ਚ ਖਾ ਪੀ ਕੇ ਠੀਕ ਹੋ ਗਿਆ, ਜੇ ਨਾ ਹੋਇਆ ਫਿਰ ਮੈਂ ਗੋਲੀ ਲੈ ਲੂੰਗਾ, ਹੈ ਨਾ, ਵੀ ਬੁਖਾਰ ਵਾਂਗ ਲੱਗ ਰਿਹਾ। ਮੋਮੋਸ ਸੀਗੇ, ਕਿੱਡਾ ਵੱਡਾ ਮੋਮੋਸ ਸੀ, ਤਿੰਨ ਮੋਮੋਸ ਆਏ ਸੀ, ਸਿਰਫ ਮਲਾਈ ਮੋਮੋਸ ਸੀਗੇ, ਏਡਾ ਵੱਡਾ ਸੀ ਵੀ ਇੱਕ ਮੂੰਹ 'ਚ ਪੂਰਾ ਪੈਂਦਾ ਨਹੀਂ ਰਿਹਾ, ਇੰਨਾ ਯਮੀ। ਫਿਰ ਕਸਟਮਰ ਆ ਗਏ ਸੀਗੇ ਬੁਟੀਕ ਤੇ, ਬੱਸ ਹੋਈ ਪਈ ਹੈ, ਥੱਕੇ ਪਏ ਆ। ਸੋ ਇੱਥੇ ਕਰਦੇ ਆਪਾਂ ਬਲੌਗ ਦਾ ਐਂਡ, ਕੱਲ ਨੂੰ ਮਿਲਦੇ ਆ ਫਿਰ ਇੱਕ ਨਵੇਂ ਬਲੌਗ ਦੇ ਨਾਲ। ਜੇ ਤੁਹਾਨੂੰ ਸਾਡਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਲਿਆ ਕਰੋ, ਹਨੀਤਾ ਜੀ ਲਾਈਕ ਕਰਿਓ। ਮੈਂ ਬਹੁਤ ਥੱਕੀ ਪਈ ਹਾਂ ਅੱਜ ਤਾਂ, ਤੁਹਾਨੂੰ ਮੇਰੀ ਆਈਜ਼ ਤੋਂ ਵੀ ਪਤਾ ਲੱਗ ਰਿਹਾ ਹੋਣਾ, ਹੈ ਨਾ, ਬਹੁਤ ਟਾਇਰਡ ਆ। ਸੋ ਕੱਲ ਨੂੰ ਮਿਲਦੇ ਆ, ਕਿੱਥੇ ਜਾ ਕੇ ਆਇਓ, ਕਿੱਥੇ ਜਾ ਕੇ ਆਇਓ, ਮਾਜੀ ਕੋਲ, ਤੇ ਕੀ ਕੀ ਦਾ ਬਰਥਡੇ ਸੀ ਅੱਜ, ਯੂਵੀ ਬੀ ਜੀ ਦੇ ਬਰਥਡੇ ਤੇ ਜਾ ਕੇ ਆਇਆ ਇਹ, ਬਹੁਤ ਖਾ ਕੇ ਆਇਆ, ਢਿੱਡੀ ਦਿਖਾਈ ਆਪਣੀ, ਢਿੱਡੀ ਫੁੱਲ। ਸੋ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਧਿਆਨ ਰੱਖਿਓ ਸਾਰੇ ਆਪਣਾ ਆਪਣਾ, ਟੇਕ ਕੇਅਰ, ਬਾਏ, ਗੁੱਡ ਨਾਈਟ।